हेलो जी यूट्यूब फ्रेंड्स, किवें हो सारे जने? ठीक ठाक। तो जो अज वाला व्लॉग है बहुत इंट्रस्टिंग होने वाला बई, तो सारे जने इस व्लॉग नूं एंड तक जरूर देखियो, इंजॉय। मनप्रीत रह गई सी, मनप्रीत दी वाला मनप्रीत दी लुक देख लो, मनप्रीत दा न्यू सूट। ठीक है, तो अज अस तुहानू दसणा वी जा कित्थे रहे आ। ठीक है, ये सरप्राइज है तुहाडे लई। ठीक है, पर इंट्रस्टिंग ब्लॉग होने वाला। ठीक है, नाल मेरा फ्रेंड रविजीत भरा। ठीक है, इन्हां दी वाइफ इन्हां नाल मनप्रीत आ, सेम ही। ते आ माता जी ऐश। ठीक है, आ मेरी साली साहिबा छोटी। ठीक है, असीं पंजां जणां दा ट्रिप आ। ठीक है, ते इन्हां तां तुसीं सारे जणे जाणदे ही हो। ओए ऐश, चलो फिर हैलो तो कर दो सारे नूं। हैलो कर, साडी गली च चक्कड़ हो गया बई, ते सारी जिंदगी वी चक्कड़ो चक्कड़ हो ही बई आ, क्योंकि इधर चाचा जी दी कोठी दा काम चलदा ते चक्कड़ वगैरह इत्थे बहुत हो जांदा, पानी पूनी डोलदा। ठीक है, चलिए, चल मनप्रीत चक्कड़ च चल, जिधर मर्जी वड़ जू गारा ही गारा। साडी गड्डी वी बैक नहीं लगी गी क्योंकि मूहरे चट्ठा सीगा। हां ऐश बाय कर दो दादू, नहीं चलिए फिर दादू नहीं सुनता। ठीक है, चलो फिर आओ चलिए। जा रहे हैं रास्ते दे विच, ते मनप्रीत नूं बहुत चा चढ़िया अज्ज, हैना मनप्रीत? ओए मनप्रीत सुती नहीं, सारे चार बजे दी उठी है, अज घूमण जाणा। ठीक है, दोने मनप्रीतां बैठीआं पिछे। ठीक है, ऐश करिए दी मस्ती, ए चल अपनी मनप्रीत आ, इधरली साइड आ दी इहदी मनप्रीत। ठीक है जी, ते मनप्रीत तैयारी है ना, फिर लो जी सारे ने एंजॉय करना माता जी। ओके, मम्मी दी तो फोटो नहीं आउंदी है, माता दी फोटो है ना। ठीक है, सब पौनी है, किसे ने हाथ नहीं मगरो, एक डरना नहीं किसे ने, सिगा सारे ने एंजॉय करना उते। ठीक है भाभी जी, पक्का ना? ते मन भी ठीक है ना? रात वड्डियां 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 गल्लां करे रात, ओ आए पक कल रात दी गल आ, ते घंटा ही नहीं दित्ता लेक्चर पूरा, ओ कुड़ियां बुढ़ियां किसे ना घट नहीं हुंदियां, औरतां किसे ना घट नहीं हुंदियां। मैं लग जू पता कोई नी, हुण औरत नूं बराबर दा अधिकार आ, एदां जोदां जोदां फलाना चौका, हुण औरत बंदे दे बराबर होएगी आ नहीं होगी, अज हुण पता लगूगा वी वाकई औरत बंदे दे बराबर। मैं ना वीडियो विच कर देनी आ, जासू जासू चाली सीट ते आके दी आदत इत्थे बैठन दी। ठीक है, ओए मगर लेने दी इहदी अपने, चलो आओ फिर चलते हैं दोस्तों। सारे जुड़े रहो, वीडियो नेट ते जरूर देखियो। ठीक है,
ਅੱਜ ਦਾ ਵਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ। ਓਏ ਐਸ਼ ਤੂੰ ਕਿਸੇ ਨੂੰ ਨੀ ਦੇਖਣ ਦਿੰਦਾ ਓਏ, ਠੀਕ ਆ ਵਾਹੇ ਕਰਦਾ ਨੀ। ਤੇ ਮਨਪ੍ਰੀਤ ਨੇ ਇੱਕ ਚੈਲੰਜ ਦਿੱਤਾ ਸੀਗਾ, ਕਹਿੰਦੇ ਤੈਨੂੰ ਭੂਤਰੇ ਸਾਹਣ ਤੇ ਪਾਉਣਾ, ਅੱਜ ਤੁਹਾਡਾ ਜਸ ਸਿੱਧੂ ਭੂਤਰੇ ਸਾਹਣ ਤੇ ਬੈਠੂਗਾ, ਠੀਕ ਆ। ਇਧਰ ਸਾਡੇ ਕੋਚ ਸਾਹਿਬ ਆ ਵੀ ਬੈਠਣਗੇ ਨਾਲ, ਠੀਕ ਆ। ਚਲੋ ਆ ਜਾਓ ਫਿਰ ਬਾਈ, ਹੈ ਚੱਲ ਗਏ ਅਸੀਂ ਲੋਕੇਸ਼ਨ ਲੱਭਦੇ ਲੱਭਦੇ, ਉਹ ਉੱਪਰ ਦੇਖ ਲੈ ਸ਼ਿਵਲਿੰਗ ਕੋਲੇ ਪਹੁੰਚ ਗਏ। ਇਧਰ ਲਾਓ ਜੀ ਪੰਜਾਬ ਪੁਲਿਸ ਵੀ ਘੋੜੇ ਤੇ ਚੜੀ ਹੋਈ ਆ, ਓਏ ਪਿੱਛੋਂ ਘੋੜੀ ਖਿੜ ਗਈ, ਬੱਲੇ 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 ਬੱਲੇ। ਓਏ ਛੋਟੂ ਪੰਜਾਬ ਪੁਲਿਸ ਘੋੜੇ ਵੀ ਚਲਾਉਂਦੀ ਆ, ਏ ਰਸਤੇ ਚ ਆਉਂਦੇ ਆਉਂਦੇ ਅਸੀਂ ਫੈਕਟਰੀ ਕੋਲ ਦੀ ਲੰਘੇ ਸੀ, ਕੱਪੜੇ ਦੀ ਕੋਲ ਦੀ, ਤੇ ਬਾਜ਼ਾਰ ਦੇ ਨਾਲੋਂ ਤਕਰੀਬਨ 40% ਰੇਟ ਘੱਟ ਆ ਜਿੱਥੇ ਕੱਪੜਾ ਤਿਆਰ ਹੁੰਦਾ। ਇਸ ਟਾਈਮ ਕੱਪੜੇ ਦੀ ਫੈਕਟਰੀ ਦੇ ਵਿੱਚ ਖੜੇ ਹਾਂ, ਲੁਧਿਆਣੇ ਦੇ ਵਿੱਚ, ਇੱਥੇ ਕੱਪੜੇ ਦੀ ਫੈਕਟਰੀ ਆ, ਇੱਥੇ ਕੱਪੜਾ ਤਿਆਰ ਕੀਤਾ ਜਾਂਦਾ, ਠੀਕ ਆ। ਅਤੇ ਜਿੰਨੇ ਮੈਨੂੰ ਚਾਹੁਣ ਵਾਲੇ ਆ, ਹੈ ਨਾ, ਅਤੇ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਜੇ ਅਸੀਂ ਆਪਦਾ ਕੱਪੜਾ ਖਰੀਦਣਾ ਚਾਹੁੰਦੇ ਹਾਂ, ਮਤਲਬ ਕਿ ਮੈਂ ਅੱਜ ਵਾਸਤੇ ਖਰੀਦਣਾ ਚਾਹੁੰਦੇ ਹਾਂ, ਆਪਾਂ ਤਕਰੀਬਨ ਅੱਧ ਰੇਟ 'ਤੇ ਮਿਲਦਾ ਕੱਪੜਾ ਇੱਥੋਂ, ਠੀਕ ਆ। ਮੈਂ ਤੁਹਾਨੂੰ ਮਾੜੇ ਕੱਪੜੇ ਝਲਕ ਦਿਖਾਉਣਾ, ਬਾਕੀ ਮੈਨੂੰ ਲੇਡੀਜ਼ ਨੂੰ ਜਿਹੜੀਆਂ ਭੈਣਾਂ ਮੇਰੇ ਨਾਲ ਜੁੜੀਆਂ ਉਹਨਾਂ ਨੂੰ ਵੱਧ ਪਤਾ ਹੁੰਦਾ ਇਹਨਾਂ ਚੀਜ਼ਾਂ ਦਾ ਕਿ ਚੀਜ਼ ਚੰਗੀ ਹੈ ਮਾੜੀ, ਉਹ ਮੈਨੂੰ ਇੰਨਾ ਪਤਾ ਨਹੀਂ ਹੈਗਾ, ਹੈ ਨਾ, ਕਿਉਂਕਿ ਅਸੀਂ ਬਾਰਮੂਹ 'ਤੇ ਲੰਘੇ, ਅਸੀਂ ਘੁੰਮਣ ਆਏ ਹੋਏ ਹਾਂ, ਬਾਰਮੂਹ 'ਤੇ ਲੰਘੇ ਸੀ, ਅਸੀਂ ਪਤਾ ਕਰਕੇ ਚੱਲਦੇ ਹਾਂ ਵੀ ਚੱਕਰ ਕੀ ਹੈ, ਕੋਈ ਫਰਕ ਹੈ ਜਾਂ ਨਹੀਂ ਹੈ, ਹੈ ਨਾ। ਸਾਨੂੰ ਸੁਣਨ 'ਚ ਬਹੁਤ ਮਿਲਿਆ ਸੀਗਾ ਕਿ ਰੇਟ ਘੱਟ ਹੁੰਦਾ ਫੈਕਟਰੀਆਂ ਦੇ ਵਿੱਚ ਜਿੱਥੇ ਕੱਪੜਾ ਬਣਦਾ, ਇਹ ਤਾਂ ਜੀ ਸਾਨੂੰ ਪਤਾ ਹੀ ਜਿੱਥੇ ਚੀਜ਼ ਬਣਦੀ ਉੱਥੇ ਰੇਟ ਘੱਟ ਹੋਊਗਾ ਨਾ, ਅਤੇ ਤੁਹਾਨੂੰ ਨਿਗਾਹ ਮਰਾਉਣੇ ਆ, ਮਾੜੀ ਜਿਹੀ ਝਲਕੀ ਦਿਖਾਉਂਦੇ, ਠੀਕ ਆ, ਆ ਜਾਓ ਸਰ। ਜੇ ਇਹ ਬਾਜ਼ਾਰ ਚ ਲੈਣਾ ਹੋਵੇ ਕਿੰਨੇ ਚ ਮਿਲੂ? ਅੱਛੇ ਦੁਕਾਨਦਾਰ ਤੋਂ ਲਓਗੇ, ਮਤਲਬ ਜਾਇਜ਼ ਕਮਾਈ ਕਰਨ ਵਾਲਾ 4000 ਦਾ, ਠੀਕ ਆ, ਠੀਕ ਠੀਕ। ਨੀਚੇ ਵੀ ਦਿਖਾਇਆ ਮਨ ਵੀ ਕੱਪੜੇ ਦੇਖ ਲੋ, ਕੱਪੜੇ ਵੈਸੇ ਵਧੀਆ ਲੱਗਦੇ ਆ, ਬਾਕੀ ਤੁਸੀਂ ਮੰਮਾ ਹੱਥ ਲਾ ਕੇ ਦੇਖਦੇ ਹੋ ਵਧੀਆ ਲੱਗਦਾ ਕੱਪੜਾ, ਹਮੇ ਤੇ ਨੀ ਵਰਕ ਨੀ ਕਿੰਨੀ ਰੇਂਜ ਦੱਸਦੀ ਜੀ? 2200-2400 ਰੇਟ ਆ ਆਮ ਹੀ, ਅਸੀਂ ਮੋਗੇ ਦੇ ਵਿੱਚ ਜਦੋਂ ਕੱਪੜੇ ਲੈਂਦੇ ਮਨਪ੍ਰੀਤ ਦੇ ਲੈਂਦੇ ਹਾਂ, 2500 ਦੇ ਤਕਰੀਬਨ ਸਟਾਰਟਿੰਗ ਹੀ ਹੁੰਦੀ ਆ ਕੱਪੜੇ ਦੀ। ਘੁਮਾਰ ਮੰਡੀ ਤੁਸੀਂ ਜਾਂਦੇ ਰਹਿੰਦੇ ਹੋ, ਦੇਖਿਆ ਕਿ ਨਹੀਂ ਦੇਖਿਆ? ਟਮਾਟੇ ਵਾਲਾ ਹੈ ਘੁਮਾਰ ਮੰਡੀ, ਸੇਮ ਪੀਸ ਉਹਦੇ ਕੋਲ ਪਿਆ, ਜਾ ਕੇ ਦੇਖ ਲਿਓ ਕਿਤੇ। ਥੋੜਾ ਮੋਟਾ ਨੀ ਰੇਟ, ਅਗਲੇ ਪਤਾ ਕੀ ਕਰਦੇ, ਕਹਿੰਦੇ ਬਹੁ ਜੀ ਅਸੀਂ ਘੱਟ ਰੇਟ ਰੱਖਦੇ, ਸਾਡਾ ਵਿਕਦਾ ਨੀ, ਐਨ ਆਰ ਆਈ ਆਉਂਦੇ ਆ। ਦੇਖੋ ਨੈਗੇਟਿਵ ਪ੍ਰਿੰਟ ਇਹਨੂੰ ਕਹਿੰਦੇ, ਇਹਦੇ ਅੰਦਰਲੀ ਸਾਈਡ ਕਢਾਈ ਹੁੰਦੀ, ਇੱਧਰੋਂ ਇਹਦੇ ਆਉਂਦੇ ਆ। 25,000 ਰੁਪਏ ਦਾ ਪੀਸ ਆ, 25,000 ਰੁਪਏ ਦਾ ਪੀਸ ਉੱਥੇ ਟਮਾਟੇ ਵਾਲੇ ਦੇ। ਤੁਸੀਂ ਕਿੰਨੇ? ਸਾਡੇ ਤਾਂ 4,500 ਰੁਪਏ ਦੀ ਰੇਂਜ ਆਉਂਦੀ ਸਾਰੀ, 4,650 ਰੁਪਏ ਦਾ ਪੀਸ ਹੈ, ਇਹਦੇ ਚ ਵੀ ਤੁਹਾਨੂੰ ਸਮਝ ਲਓ 4,200 ਰੁਪਏ ਦਾ ਪੈਣਾ। ਕਹਿਣ ਦਾ ਮਤਲਬ ਕਿ ਇਹ ਸੂਟ ਜੇ ਬਾਹਰੋਂ ਲੈਣਾ 25,000 ਦਾ ਮਿਲੂਗਾ? 25,000 ਦਾ ਟਮਾਟੇ ਦੇ ਪਿਆ, ਜਾ ਕੇ ਦੇਖ ਲਓ, ਜਾ ਕੇ ਦੇਖ ਲਓ, ਇਹਦੇ ਨਾਲ ਤਾਂ ਸੇਮ ਹੈ ਜੀ। ਵਾਹ ਵਾਹ, ਦੇਖੋ ਜੀ ਕਿੰਨਾ ਆ ਸੂਟ ਆ, ਇਹ 25,000 ਦੀ ਰੇਂਜ ਚ ਮਿਲੂਗਾ ਬਾਹਰੋਂ ਜੇ ਲੈਣਾ ਤਾਂ ਆਪਾਂ, ਠੀਕ ਆ। ਇੱਥੇ ਤਕਰੀਬਨ ਇਹ ਦੱਸਦੇ ਆ ਕਿ 4,000 ਦੀ ਰੇਂਜ ਚ, 4,200 ਦੀ ਰੇਂਜ ਚ ਮਿਲੂਗਾ, ਇਹ 4,695 ਰੇਟ ਲਾਇਆ ਇਹਨਾਂ ਨੇ, ਤੇ 10% ਡਿਸਕਾਊਂਟ ਵਿੱਚੋਂ ਕਰਨਗੇ ਤਕਰੀਬਨ, ਮੰਨ ਕੇ ਚਲੋ 4,000 ਚ ਦੇ ਦੇਣਗੇ, ਇਹ ਥੋੜਾ ਬਹੁਤ ਹੋ ਜਾਊਗਾ। ਫੁੱਲ ਪਿਓਰ ਪਿਓਰ ਵਿਸਕੋਸ ਹੈ, ਮਤਲਬ ਕਿ ਪਲਿਸਟਰ ਦਾ ਇਹਦੇ ਚ ਟੱਚ ਵੀ ਨਹੀਂ ਹੈਗਾ। ਹੈਲੋ, ਇਹ ਵੀ 800 ਦਾ, ਇਕੱਲਾ 800 ਦਾ ਬਿਨਾਂ ਦੁਪੱਟੇ, ਦੁਪੱਟੇ ਦੇ ਨਾਲ ਪਿਓਰ ਦਾ ਲੈਣਾ, ਹਾਫ ਪਿਓਰ ਦਾ ਲੈਣਾ, ਉਹਦੇ ਐਕਸਟਰਾ ਪੈਸੇ ਚਲਾਉਣ ਦਾ ਲਗਾਣਾ, ਉਹ ਤੁਹਾਡੀ ਮਰਜ਼ੀ ਹੈ। ਇਕੱਲਾ ਫੈਬਰਿਕ ਅਸੀਂ 700 ਦਾ ਸੇਲ ਕਰਦੇ ਹਾਂ। ਬਾਈ ਜੀ, ਜੇ ਕੋਈ ਮੇਰੀ ਵੀਡੀਓ ਦੇਖ ਕੇ ਥੋੜੀ ਇੱਥੇ ਸ਼ਾਪ ਤੇ ਆਊਗਾ, ਡਿਸਕਾਊਂਟ ਦਿਓਗੇ ਕੋਈ? ਤੁਸੀਂ ਨਾ ਲਾਓਗੇ ਤੁਹਾਨੂੰ ਡਿਸਕਾਊਂਟ ਬਿਲਕੁਲ ਦਊਂਗਾ।
ਠੀਕ ਹੈ ਠੀਕ ਹੈ ਠੀਕ ਹੈ ਕਿਵੇਂ ਲੱਗਾ ਮੈਨੂੰ ਤਾਂ ਬਹੁਤ ਫਰਕ ਲੱਗਦਾ ਬਾਕੀ ਤੁਸੀਂ ਦੱਸ ਸਾਰੇ ਕਮੈਂਟ ਕਰਦੇ ਕਿਵੇਂ ਚੀਜ਼ ਹੈ ਨਾ ਕਿਉਂਕਿ ਇੱਥੇ ਆਉਣ ਦਾ ਮਕਸਦ ਸਾਡਾ ਇਹ ਸੀਗਾ ਕਿ ਅਸੀਂ ਨੰਗੇ ਜਾ ਰਹੇ ਸੀ ਜਿਵੇਂ ਤੁਹਾਨੂੰ ਸਵੇਰੇ ਵਲੌਗ ਸਟਾਰਟ ਕੀਤਾ ਕਿ ਘੁੰਮਣ ਜਾ ਰਹੇ ਹਾਂ ਤੇ ਆਪਣੇ ਰਿਲੇਟਿਵ ਦੀ ਨਾ ਮੈਰਿਜ ਆ ਤੇ ਉਹਨਾਂ ਨੇ ਸ਼ਾਪਿੰਗ ਕਰਨੀ ਸੀ ਉਹਨਾਂ ਨੇ ਕਿਹਾ ਹੋਇਆ ਸੀਗਾ ਤੁਸੀਂ ਕੋਲ ਦੇ ਲੰਘਣਾ ਕੋਈ ਫੈਕਟਰੀ ਜ਼ਰੂਰ ਜਾ ਕੇ ਆਇਓ ਤੇ ਫੈਕਟਰੀ ਅਸੀਂ ਆਏ ਹੋਏ ਹਾਂ ਤੇ ਵਾਕਈ ਚੀਜ਼ਾਂ ਯਾਰ ਸੂਟ ਬਹੁਤ ਸੋਹਣੇ ਆ ਠੀਕ ਆ ਤੇ ਮੇਰੀਆਂ ਵੀਡੀਓ ਭੈਣਾਂ ਬਹੁਤ ਦੇਖਦੀਆਂ ਸੋ ਹੁੰਦਾ ਕਿ ਹੈ ਨਾ ਕਿ ਬਸ ਤਾਂ ਹਰੇਕ ਦਾ ਨਹੀਂ ਹੁੰਦਾ ਕਿਉਂਕਿ ਮੈਨੂੰ ਪਤਾ ਕਿਉਂਕਿ ਆਪਾਂ ਤੁਹਾਡੇ ਨਾਲ ਸਿੱਧੀਆਂ ਜਿਹੀਆਂ ਗੱਲਾਂ ਹੁੰਦੀਆਂ ਕਰਨ ਵਾਲੀਆਂ ਨਾ ਆਪਣੀਆਂ ਕਿ ਹਰੇਕ ਬੰਦਾ ਇੰਨਾ ਪੈਸੇ ਨਹੀਂ ਲਾ ਸਕਦਾ ਤੇ ਸੁਪਨੇ ਹਰੇਕ ਦੇ ਬਹੁਤ ਵੱਡੇ ਆ ਹੈ ਨਾ ਤੇ ਇਹ ਜਿਹੜੀ ਕਲਿੱਪ ਵਿੱਚ ਐਡ ਕਰਨ ਦਾ ਮਕਸਦ ਮੇਰਾ ਇਹੀ ਆ ਕਿ ਕਿਸੇ ਦਾ ਸੁਪਨਾ ਵੀ ਪੂਰਾ ਹੋ ਜਾਏ ਰੀਝ ਵੀ ਪੂਰੀ ਹੋ ਜਾਏ ਤੇ ਪੈਸੇ ਵੀ ਘੱਟ ਕਰ ਲੱਗਾ ਪੈਸੇ ਵੀ ਘੱਟ ਲੱਗ ਜਾਣ ਹੈ ਨਾ ਕਿਉਂਕਿ ਇਹ ਬਾਈ ਮੈਨੂੰ ਨਹੀਂ ਜਾਣਦੇ ਮੈਂ ਇਹਨਾਂ ਨੂੰ ਨਹੀਂ ਜਾਣਦਾ ਠੀਕ ਆ ਤੇ ਤੁਸੀਂ ਸਾਡੇ ਨਾਲ ਜਿਹੜੇ ਜੁੜੇ ਹੋ ਸਾਨੂੰ ਪਿਆਰ ਕਰਦੇ ਹੋ ਵਧੀਆ ਲੱਗਦਾ ਤੇ ਅਸੀਂ ਵੀ ਹਰੇਕ ਸੁੱਖ ਦੁੱਖ ਤੁਹਾਡੇ ਨਾਲ ਕਰਦੇ ਹਾਂ ਤੇ ਸਾਨੂੰ ਫਿਕਰ ਰਹਿੰਦਾ ਕਿ ਹਾਂ ਕੋਈ ਕੁਛ ਵਧੀਆ ਕੋਈ ਕੰਮ ਹੋਵੇ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਸਕੀਏ ਅਸੀਂ ਹੈ ਨਾ ਠੀਕ ਆ ਤੇ ਮੈਂ ਇਹਦਾ ਇਹਨਾਂ ਐਡਰੈਸ ਵੀ ਦੱਸ ਦੂੰਗਾ ਲੁਧਿਆਣਾ ਦੇ ਵਿੱਚ ਹੰਬੜਾ ਰੋਡ ਤੇ ਆ ਸ਼ਾਇਦ ਆਈ ਥਿੰਕ ਫੈਕਟਰੀ ਬਣੀ ਵੀ ਇਹ ਅਭਿਸ਼ੇਕ ਫੈਕਟਰੀ ਆ ਨਾਮ ਹੈ ਅਭਿਸ਼ੇਕ ਫੈਕਟਰੀ ਇਹਦਾ ਠੀਕ ਆ ਲਓ ਜੀ ਆਹ ਸੂਟ ਅਸੀਂ ਇੱਕ ਇੱਥੋਂ ਸਿਲੈਕਟ ਕਰ ਲਿਆ ਬਹੁਤ ਸੋਹਣਾ ਸੂਟ ਲੱਗਾ ਸਾਨੂੰ ਇਕੱਠਾ ਨਾ ਕਰੋ ਆਪਣੇ ਫੈਮਿਲੀ ਹੋਰ ਵੀ ਹੈ ਬਹੁਤ ਦੇਖਣ ਵਾਲੀ ਵੀਡੀਓ ਦੇ ਇਕੱਠਾ ਕਦੋਂ ਕਰੀ ਜਾਂਦੇ ਹੋ ਖਿਲਾ ਰਹੇ ਹੋ ਜੀ ਇਹਨੂੰ ਇਹ ਸੂਟ ਲਿਆ ਜੀ ਅਸੀਂ ਤਕਰੀਬਨ 16 ਕਿੰਨੀ ਕੀ ਰੇਂਜ ਲਾਓਗੇ ਜੀ ਤੁਸੀਂ ਇਹਦੀ 16-17 ਦੀ ਰੇਂਜ ਆ ਸੂਟ 1650 ਦਾ ਲੈਸ ਕਰਕੇ 1850 ਰੇਟ ਲਾਇਆ ਇਹਨਾਂ ਨੇ ਠੀਕ ਆ ਜੇ ਇਹੀ ਸੂਟ ਆਪਾਂ ਬਾਜ਼ਾਰ ਚੋਂ ਲੈਣਾ ਤਾਂ ਤਕਰੀਬਨ 4,4500 ਦਾ ਆਊਗਾ ਠੀਕ ਆ ਚਲੋ ਮੈਂ ਤੁਹਾਡੇ ਨਾਲ ਇੱਕ ਕਾਰਡ ਵੀ ਸ਼ੇਅਰ ਕਰ ਦੇਣਾ ਸਕਰੀਨਸ਼ਾਟ ਲੈ ਲਿਓ ਤੁਸੀਂ ਸਾਰੇ ਠੀਕ ਆ ਓਕੇ ਆਹ ਨੰਬਰ ਆ ਇਹਨਾਂ ਦਾ ਤੇ ਸਕਰੀਨਸ਼ਾਟ ਲੈ ਲਿਓ ਵੀਡੀਓ ਤੋਂ ਕਿਉਂਕਿ ਮੈਂ ਦੱਸਦਾ ਨਹੀਂ ਆ ਠੀਕ ਆ ਆਹ ਇਹਦੀ ਬੈਕ ਸਾਈਡ ਗੋਲਡ ਕੋਇਨ ਠੀਕ ਆ ਆਹ ਐਡਰੈਸ ਆ ਠੀਕ ਆ ਐਡਰੈਸ ਤੁਹਾਨੂੰ ਦੇਤਾ ਜੇ ਤੁਸੀਂ ਕਿਸੇ ਨੇ ਇਨਵੈਸਟ ਕਰਨਾ ਹੋਇਆ ਤਾਂ ਜ਼ਰੂਰ ਇੱਥੇ ਆਏ ਪਹੁੰਚਿਓ ਠੀਕ ਆ ਜੇ ਕਿਸੇ ਪੈਸੇ ਜਾਂ ਉਹਦੇ ਘਰ ਵਾਲੇ ਗੱਲ 'ਚ ਸਾਫ ਪਾਉਣਾ ਹੋਇਆ ਤਾਂ ਪਾ ਸਕਦੇ ਆ ਠੀਕ ਆ ਸੂਟ ਸਸਤੇ ਮਿਲਦੇ ਇੱਥੇ ਜੇ ਲੈਣਾ ਚਾਹੁੰਦੇ ਹੋ ਤੁਸੀਂ ਖਾਸ ਕਰਕੇ ਵਿਆਹ ਵਾਸਤੇ ਜਦੋਂ ਸ਼ੋਪਿੰਗ ਕਰਦੇ ਹਾਂ ਆਪਾਂ ਹੈ ਨਾ ਉਦੋਂ ਆਪਣੇ ਉਦੋਂ ਧਿਆਨ ਵਾਲੇ ਪਾਸੇ ਹੁੰਦਾ ਉਦੋਂ ਲੁੱਪੜੀ ਵਾਲੀ ਰਹਿੰਦੀ ਆਪਣੀ ਦੁਕਾਨਾਂ ਲੋਕਲ 'ਤੇ ਹੈ ਨਾ ਕਿਉਂਕਿ ਉਦੋਂ ਆਪਾਂ ਕਹਿੰਦੇ ਆਹ ਵੀ ਕੱਢਦੇ ਫਿਰ ਰੇਟ ਤੁਹਾਨੂੰ ਪਤਾ ਜਿਹੜੇ ਲੱਗਦੇ ਉੱਥੇ ਹੈ ਨਾ ਠੀਕ ਆ ਅਤੇ ਤੁਰ ਫਿਰ ਕੇ ਜ਼ਰੂਰ ਦੇਖੋ ਠੀਕ ਆ ਮੈਂ ਪ੍ਰਮੋਸ਼ਨ ਨਹੀਂ ਕਰ ਰਿਹਾ ਇਹਨਾਂ ਦੀ ਠੀਕ ਆ ਕੋਈ ਪ੍ਰਮੋਸ਼ਨ ਨਹੀਂ ਕਰ ਰਿਹਾ ਮੈਂ ਸਿਰਫ ਤੁਹਾਡੀ ਹੈਲਪ ਕਰ ਰਿਹਾ ਕਿ ਜੇ ਤੁਸੀਂ ਲੈਣ ਆਉਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਠੀਕ ਆ ਇਸ ਵਲੌਗ ਦੇ ਜ਼ਰੀਏ ਅਤੇ ਜਿੰਨੇ ਜਣੇ ਜੁੜੇ ਹੋ ਜੇ ਸੂਟ ਲੈਣੇ ਆ ਅਤੇ ਕੋਈ ਚੱਕਰ ਨਹੀਂ ਕੰਟੈਕਟ ਕਰ ਸਕਦੇ ਹੋ ਠੀਕ ਆ ਜੀ ਓਕੇ ਆ ਇੱਕ ਵਾਰੀ ਧਿਆਨ ਮਾਰ ਲਓ ਜੀ ਦੇਖੋ ਮੈਂ ਸਟਾਕ ਦੇ ਢੇਰ ਲੱਗੇ ਪਏ ਆ ਇੱਕ ਸੂਟ ਦੇ 5-5-6 ਕਲਰ ਜਿੰਨੇ ਵੀ ਹੈਗੇ ਆਪਾਂ ਮਿਲਦੇ ਇੱਥੇ ਠੀਕ ਆ ਬਾਈ ਜੀ ਕਿਹੜਾ ਕੱਪੜਾ ਇਹ ਗੀਜ਼ਾ ਕਾਟਨ ਹਾਂ ਜਿਹੜਾ ਗਾਣਾ ਕਹਿੰਦਾ ਸੀ ਨਾ ਗੀਜ਼ਾ ਕਾਟਨ ਵਾਲੇ ਨੀ ਗੋਨੇ ਵਾਲੇ ਮਾਨ ਦੇ ਗਾਣੇ ਤੁਸੀਂ ਸੁਣਿਆ ਜਿਹੜਾ 350 ਦਾ ਇੱਥੇ 200 ਰੁਪਏ ਮੀਟਰ ਨਹੀਂ 350 ਰੁਪਏ ਆ ਲਿਨਨ ਕਾਟਨ ਆ ਗਈ ਆ ਗੀਜ਼ਾ ਕਾਟਨ ਆ ਗਈ ਭਾਜੀ ਗੀਜ਼ਾ ਕਾਟਨ ਕਿੰਨੇ ਰੁਪਏ ਮੀਟਰ ਆ ਇਹ 200 ਰੁਪਏ ਮੀਟਰ ਭਾਜੀ 200 ਰੁਪਏ ਦਾ ਕੁੜਤਾ ਵੀ ਆ ਮਾ ਮਾਰਕੀਟ ਦੇ ਵਿੱਚ 1200-1300 ਚ ਮਿਲਣਾ ਤੁਹਾਨੂੰ ਓਕੇ 2000 ਦਾ ਨਹੀਂ ਮਿਲਦਾ ਅੱਛਾ ਬਹੁਤ ਮਹਿੰਗਾ ਮਿਲਦਾ 700 ਦਾ ਕੁੜਤਾ ਵੀ ਆ ਮਾ ਸਮਾਈ ਪੈ ਕੇ ਮਹਾ 12-1300 ਦੇ ਸਾਰਾ ਮਿਲਦਾ ਦੇਖਿਆ ਗੀਜ਼ਾ ਕਾਟਨ ਦਾ ਦੇਖੋ ਕੱਪੜਾ ਸਾਡੇ ਕੋਲ ਬਲੇਸ ਪਿਆ ਆ ਲੋ ਪਿਓਰ ਲਿਨਨ ਕਾਟਨ ਮਾਰਕੀਟ ਦੇ ਵਿੱਚ ਹੈਗਾ 450 ਰੁਪਏ ਮੀਟਰ ਕੱਪੜਾ ਪਿਓਰ ਲਿਨਨ ਦੇ ਉੱਤੇ ਭਾਜੀ ਜਿਹਨੂੰ ਵਲ ਪੈਂਦੇ ਆ ਕਹਿੰਦੇ ਆ ਸਹੀ ਚੀਜ਼ ਦਿਖਾਉਂਦੇ ਨੇ ਭਾਜੀ ਅਸੀਂ ਜਿਹੜੀ ਚੀਜ਼ ਦਿਖਾਵਾਂਗੇ ਤੇ ਉਹੀ ਚੀਜ਼ ਦਵਾਂਗੇ ਜੇ ਅਸੀਂ ਸਲਵਾਰ ਦਾ ਕਵਾਂਗੇ 3 ਮੀਟਰ ਤੇ ਉਹ 3 ਮੀਟਰ ਦੀ ਸਲਵਾਰ ਨਿਕਲੂਗੀ ਭਾਜੀ ਇਹ ਨਹੀਂ ਹੈਗਾ ਕਿ 2 ਮੀਟਰ ਨਿਕਲੂ ਧੋਖਾਦਾਰੀ ਆਪਣੇ ਕੋਲ ਜਮਾ ਹੀ ਨਹੀਂ ਹੈਗੀ ਭਾਜੀ ਸਾਰਾ ਲੱਗਿਆ ਸਟਾਕ ਪੈਂਟ ਸ਼ਰਟ ਸਭ ਕੁਝ ਮਿਲੂਗਾ ਯਾਰ ਚਲੋ ਹੁਣ ਆਪਾਂ ਚੱਲੇ ਗਏ ਆਪਾਂ ਲੇਟ ਹੋ ਜਾਂਦੇ ਹੈ ਨਾ ਠੀਕ ਆ ਠੀਕ ਆ ਖੁਸ਼ ਆ ਭੈਣ ਸਾਰੇ ਜਿੰਨੇ ਜਣੇ ਇੱਕ ਸੂਟਾਂ ਨੂੰ ਪਸੰਦ ਕਰਦੀਆਂ ਕਿ ਮਨਪ੍ਰੀਤ ਸੂਟ ਕਿੱਦਾਂ ਲੈਂਦੀ ਕਿੱਥੇ ਲੈਂਦੀ ਆ ਰੇਵ ਦਾ ਸੂਟ ਕਿੱਦਾਂ ਕਰਕੇ ਅਸੀਂ ਤਾਂ ਫਿਰ ਕਿ ਸਿਲੈਕਟ ਕਰੀ ਜੀ ਮਾਰਕੀਟ 'ਚ 800 ਰੁਪਏ ਦਾ ਸਾਡੇ ਕੋਲ 400 ਰੁਪਏ ਦਾ ਚਨੌਨ ਦੁਪੱਟੇ ਦੇ ਨਾਲ ਕਰੇਵ ਦਾ ਸੂਟ ਆ ਲਓ ਜੀ ਕਰੇਵ ਦਾ ਸੂਟ 400 ਰੁਪਏ ਦਾ 400 ਰੁਪਏ
ਪ੍ਰਿੰਟ ਡਿਜੀਟਲ ਪ੍ਰਿੰਟ ਕੱਪੜਾ ਕਿੰਨਾ ਹੈ ਨਾ ਵਧੀਆ ਕਰੇਵ ਆ ਗਈ ਡਿਜੀਟਲ ਪ੍ਰਿੰਟ ਕਿੰਨੀ ਨਾਲ ਚਾਹਣਾ ਮੁਗਲ ਲੱਗਦਾ ਕਿੰਨੀ ਨਾਲ ਚਲਾਉਣ ਦੀ 2.5 ਮੀਟਰ ਦੀ ਠੀਕ ਆ ਕਲਰ ਲਾਈਟ ਡਾਰਕ ਇਹ ਕੰਮ ਹੀ ਕਰਕੇ ਦੇਖ ਲਈਏ ਆਪਾਂ ਸਾਈਡ ਬਿਜ਼ਨਸ ਸਹੀ ਆ ਨਾ ਚੱਲੂਗਾ ਨਾ ਇਹ ਤਾਂ ਕੱਪੜੇ ਲੈ ਗਏ ਬਾਜ਼ਾਰ ਦੂਣੇ ਦਿਨੇ ਰੇਟਾਂ ਦੇ ਵੇਚਦੇ ਓਕੇ ਬਾਈ ਲਵ ਯੂ ਆਰ ਠੀਕ ਆ ਕਿੰਨਾ ਸੋਹਣਾ ਪਾਣੀ ਓਏ ਮੇਰੀ ਗੱਲ ਸੁਣ ਹੁਣ ਦੱਸ ਕੀ ਬੋਲਦੀ ਨਹੀਂ ਵੱਧ ਘੱਟ ਤੂੰ ਹੈ ਹੁਣ ਕਰਕੇ ਗੱਲ ਠੀਕ ਆ ਪਾਣੀ ਡੂੰਘਾ ਹੈ ਸਾਡੀ ਫੜੀ ਹੋਈ ਆ ਪਰ ਮੰਦਾ ਸਾਡਾ ਬਹੁਤ ਚੱਲ ਰਿਹਾ ਮੰਦਾ ਸਾਡਾ ਇਉਂ ਚੱਲ ਰਿਹਾ ਕਿ ਪੈਸੇ ਅਸੀਂ ਉਨੇ ਹੀ ਦਿੱਤੇ ਆ ਤੇ ਸਾਨੂੰ ਡੂਬ ਨਹੀਂ ਵੀ ਦਿੰਦਾ।